अजीत WebTV ਨਾਲ ਜੁੜ ਚੁੱਕੇ ਸਾਰੇ ਹੀ ਦਰਸ਼ਕਾਂ ਦਾ ਸਵਾਗਤ ਹੈ ਜੀ। ਅੱਜ ਅਸੀਂ ਕੈਲਗਰੀ ਵਿਖੇ ਜਿਹੜਾ ਖਾਲਸਾ ਸਾਜਨਾ ਦਿਵਸ ਦੇ ਨੂੰ ਸਮਰਪਿਤ ਨਗਰ ਕੀਰਤਨ ਸਜਾਇਆ ਜਾ ਰਿਹਾ ਉਹਦੀ ਕਵਰੇਜ ਵਾਸਤੇ ਪਹੁੰਚੇ ਹਾਂ। ਤੇ ਪਹਿਲਾਂ ਤਾਂ ਸਮੂਹ ਸੰਗਤ ਨੂੰ ਬਹੁਤ ਬਹੁਤ ਵਧਾਈਆਂ ਖਾਲਸਾ ਸਾਜਨਾ ਦਿਵਸ ਦੀਆਂ। ਗੁਰੂ ਮਹਾਰਾਜ ਇਸ ਵਾਰ ਜਿਹੜਾ ਇਹ ਨਗਰ ਕੀਰਤਨ 2 ਸਾਲਾਂ ਬਾਅਦ ਜਿਹੜਾ ਆ ਸਜਾਇਆ ਜਾ ਰਿਹਾ, ਕਿਉਂਕਿ ਕੋਵਿਡ ਦੌਰਾਨ 2 ਸਾਲ ਨਗਰ ਕੀਰਤਨ ਨਹੀਂ ਸਜਾਏ ਗਏ। ਤੇ ਹੁਣ ਤੁਹਾਨੂੰ ਲੈ ਕੇ ਚੱਲਦੇ ਹਾਂ ਜੀ, ਨਗਰ ਕੀਰਤਨ ਦੀਆਂ ਕਰਦੇ ਹਾਂ ਤਸਵੀਰਾਂ ਸਾਂਝੀਆਂ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। रस्ते सारे बंद ने अज ना। ਅੱਜ ਖਾਲਸਾ ਸਾਜਨਾ ਦਿਵਸ ਦੇ ਉੱਤੇ ਜੀ ਨੌਜਵਾਨ ਜਿਹੜੇ ਆ ਦਸਤਾਰਾਂ ਸਜਾ ਰਹੇ ਆ। ਇਹਨਾਂ ਨਾਲ ਵੀ ਆਪਾਂ ਹੁਣ ਗੱਲਬਾਤ ਕਰਦੇ ਹਾਂ। ਭਾਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ। ਭਾਜੀ ਸਤਿ ਸ਼੍ਰੀ ਅਕਾਲ ਜੀ। ਦਸਤਾਰਾਂ ਸਜਾਈਆਂ ਜਾ ਰਹੀਆਂ ਜੀ। ਹਾਂਜੀ ਭਾਜੀ, ਦਿਲ 'ਚ ਚਾਅ ਸੀਗਾ ਕਿ ਕੁਛ ਨਾ ਕੁਛ ਜ਼ਰੂਰ ਸੇਵਾ ਕੀਤੀ ਜਾਵੇ। ਨਗਰ ਕੀਰਤਨ ਬੜੇ ਚਿਰਾਂ ਬਾਅਦ ਇਹ ਮੌਕਾ ਮਿਲਿਆ, ਸਬੱਬ ਮਿਲਿਆ, ਫਿਰ ਰੌਣਕਾਂ ਲੱਗੀਆਂ ਨੇ। ਬਿਲਕੁਲ ਜੀ। ਤੇ 2 ਸਾਲ ਬਾਅਦ ਕੋਵਿਡ ਤੋਂ ਬਾਅਦ ਹਾਂਜੀ। ਤੇ ਫਿਰ ਅਸੀਂ ਸਾਰੀਆਂ ਜਿਹੜੀਆਂ ਦਸਤਾਰਾਂ ਸੀਗੀਆਂ ਅੰਮ੍ਰਿਤਸਰ ਤੋਂ ਹੀ ਕੋਰੀਅਰ ਕਰਵਾਈਆਂ ਸੀਗੀਆਂ, ਸੀਨ ਮਰਵਾ ਕੇ ਉਹਨਾਂ ਨੇ ਪੂਰੀਆਂ ਵਧੀਆ ਬਣਾ ਕੇ ਭੇਜਤੀਆਂ ਸੀ। ਠੀਕ ਹੈ ਜੀ। ਬੰਨਣ 'ਚ ਵੀ ਕੋਈ ਪ੍ਰੋਬਲਮ ਨਹੀਂ ਆ ਰਹੀ। ਕੱਪੜਾ ਵੀ ਵਧੀਆ ਸੀਨ ਵੱਜੀ ਆ, ਡਬਲ ਪੱਗ ਜਿੱਦਾਂ ਆਮ ਆਪਾਂ ਬੰਨ੍ਹਦੇ ਹਾਂ ਸਾਰੇ। ਹਾਂਜੀ ਹਾਂਜੀ। ਸੋ ਸਾਰੇ ਵੀਰ ਲੱਗੇ ਆ ਨਾਲ, ਵਧੀਆ ਸੇਵਾ। ਬਹੁਤ ਮਿਹਰਬਾਨੀ ਜੀ, ਬਹੁਤ ਵਧੀਆ ਜੀ, ਬੜੀ ਵੱਡੀ ਸੇਵਾ ਆ ਮਹਾਰਾਜ। ਧੰਨਵਾਦ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਜਾਣਕਾਰੀ ਦੇਣ ਲਈ ਜੀ। ਥੈਂਕਸ ਲੋਟ ਭਾਈ, ਥੈਂਕ ਯੂ ਜੀ। ਭਾਈ ਫਤਿਹ। ਹਾਂਜੀ ਭਾਈ ਖਾਲਸਾ ਬਾਜੀ ਫਤਿਹ ਜੀ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ। ਅੱਜ ਤਾਂ ਬਹੁਤ ਖੁਸ਼ੀ ਦਾ ਦਿਨ ਹੈ। ਬਹੁਤ ਬਹੁਤ ਵਧਾਈਆਂ ਤੁਹਾਨੂੰ। ਬਹੁਤ ਸੋਹਣਾ ਮਹਾਰਾਜ ਨੇ ਕਿਰਪਾ ਕੀਤੀ ਆ। ਕੋਵਿਡ ਤੋਂ ਬਾਅਦ ਹੈ ਨਗਰ ਕੀਰਤਨ, ਕੀ ਕਹਿਣਾ ਚਾਹੁੰਦੇ ਸੰਗਤ ਨੂੰ? ਦੇਖੋ ਜੀ, ਵਧਾਈਆਂ ਤਾਂ ਸਭ ਨੂੰ। ਇੰਨਾ ਸੋਹਣਾ ਧੁੱਪ ਦਾ ਭਰਿਆ ਹੋਇਆ ਦਿਨ, ਕਿੰਨੀ ਵਧੀਆ ਗੱਲ ਹੋਈ। ਅੱਜ ਨਗਰ ਕੀਰਤਨ ਹੋਣਾ ਹੈਗਾ ਇਨ ਪਰਸਨ, ਇੰਨੇ ਸਾਲਾਂ ਬਾਅਦ। ਬੜੀ ਖੁਸ਼ੀ ਹੋਈ ਹੈ। ਤੇ ਸਭ ਤੋਂ ਵੱਡੀ ਖੁਸ਼ੀ ਤਾਂ ਇਹ ਹੈਗੀ ਹੈ ਵੀ ਆਪਣੀ ਕਮਿਊਨਿਟੀ ਨੇ ਦਿਖਾ ਦਿੱਤਾ ਦੁਨੀਆ ਨੂੰ ਵੀ ਆਪਾਂ ਪਾਰਟਨਰਸ਼ਿਪ ਵਿੱਚ ਮੰਨਦੇ ਹੈਗੇ। ਜੇ
ट्रांजिट का काम किया भी अज सारे दुनिया नूं फ्री हैगा बहुत वड्डा काम है मैं तुहानूं दस नहीं सकदी किन्नी वड्डी गल है बाकी हाँ जी एब्सोल्युटली बाकी जी सस्टेनेबिलिटी का काम किया हैगा जो कुछ कंपोस्ट कर सकते हैं उमें किया हैगा बड़े वधिया तरीके नाल प्लान किया सो सारे ऑर्गेनाइजर्स नूं लख लख शुक्रिया जी ते सब नूं वधाइयां बहुत बहुत धन्यवाद जी तुहाडा थैंक यू Thanks, guys. Thank you very much. हाँ जी इस लिए असी नगर कीर्तन के विच जी साडे नाल ने जसप्रीत सिंह जी ये RCMP ਦੇ ਵਿੱਚ ਹੈਗੇ ਨੇ ਭਾਜੀ ਬਹੁਤ ਬਹੁਤ ਸਵਾਗਤ ਜੀ ਤੁਹਾਡਾ ਥੈਂਕ ਯੂ ਭਾਜੀ ਸਤਿ ਸ਼੍ਰੀ ਅਕਾਲ ਅੱਜ ਆਫ ਡਿਊਟੀ ਹੈ ਜੀ ਪਰ ਇਹ ਵੀ ਡਿਊਟੀ ਹੈ ਹਾਂਜੀ ਹਾਂਜੀ ਕੀ ਕਹਿਣਾ ਚਾਹੁੰਦੇ ਸੰਗਤ ਨੂੰ ਬਸ ਜੀ ਨਗਰ ਕੀਰਤਨ ਦੀਆਂ ਵਿਸਾਖੀ ਦੀਆਂ ਬਹੁਤ ਬਹੁਤ ਮੁਬਾਰਕਾਂ ਹਾਂਜੀ ਤੇ ਆਪਾਂ ਸਾਰੇ ਨੂੰ ਰਲ ਮਿਲ ਕੇ ਮਨਾਈਏ ਬਿਲਕੁਲ ਜੀ ਤੇ ਨੌਜਵਾਨਾਂ ਨੂੰ ਕੁਝ ਕਹਿਣਾ ਚਾਹੁੰਦੇ ਨੌਜਵਾਨਾਂ ਨੂੰ ਇਹੀ ਕਹਿੰਦੇ ਆ ਕਿ ਵੱਧ ਤੋਂ ਵੱਧ ਵਲੰਟੀਅਰ ਕਰੋ ਯੂਨੀਫਾਰਮ ਜਿਹੜੀਆਂ ਸਰਵਿਸਿਜ਼ ਨੇ ਉਹਨਾਂ ਦੇ ਵਿੱਚ ਹਿੱਸਾ ਲਓ ਜੀ ਸਾਨੂੰ ਆਪਣੀ ਕਮਿਊਨਿਟੀ ਦੇ ਵਿੱਚੋਂ ਬਹੁਤ ਸਾਰੇ ਲੋਕਾਂ ਦੀ ਲੋੜ ਹੈ ਨੌਜਵਾਨ ਜਿਹੜੇ ਨੇ ਉਹਨਾਂ ਨੂੰ ਸਾਨੂੰ ਜੁਆਇਨ ਕਰਨਾ ਚਾਹੀਦਾ ਠੀਕ ਹੈ ਜੀ ਤੇ ਸਾਡਾ ਪ੍ਰੇਰੀਵਿੰਡ ਪਾਰਕ ਦੇ ਵਿੱਚ ਸਾਡਾ ਰਿਕਰੂਟਿੰਗ ਦਾ ਵੀ ਇਸ ਟਾਈਮ ਉੱਥੇ ਸਟਾਲ ਆ ਤੇ ਜਿਹੜੇ ਇਸ ਕੈਰੀਅਰ ਬਾਰੇ ਜਾਣਕਾਰੀ ਲੈਣਾ ਚਾਹੁੰਦੇ ਆ ਠੀਕ ਹੈ ਜੀ ਉਹ ਸਾਨੂੰ ਆ ਕੇ ਮਿਲ ਸਕਦੇ ਉੱਥੇ ਬਹੁਤ ਬਹੁਤ ਧੰਨਵਾਦ ਤੁਸੀਂ ਟਾਈਮ ਦਿੱਤਾ ਭਾਜੀ ਥੈਂਕ ਯੂ ਜੀ ਜਕਾਰਾ ਲਾਓ ਕੇ ਉਹਦੀਆਂ ਚੜ੍ਹਦੀ ਕਲਾ ਦੀਆਂ ਵਾਰਾਂ ਖਾਵਾਂਗੇ ਕੀਰਤਨ ਪਹਿਲਾਂ ਤਾਂ ਲੱਗਦਾ ਸੀ ਸ਼ਹਿਰ ਹੋ ਰਹੀ ਪਹਿਲਾਂ ਤੇ ਇਹਨਾਂ ਦਿਓ ਕਦੇ ਪਠਾਨਾਂ ਨਾਲ ਮੈਂ ਕਿਵੇਂ ਲੜਾਂਗਾ ਮੁਗਲਾਂ ਨਾਲ ਕਿਵੇਂ ਲੜਾਂਗਾ ਮਹਾਰਾਜ ਕਹਿੰਦੇ ਮੇਰੇ ਕੋਲ ਆ ਮੈਂ ਤੈਨੂੰ ਲੜਨ ਦੀ ਜੁਗਤੀ ਦੱਸਾਂਗਾ ਇੱਕ ਭਜਨ ਪੜ੍ਹਦੇ ਆ ਰਹੇ ਆ ਕਰਮਾਂ ਵਾਲਿਓ ਸਿੱਖੀ ਪੜ੍ਹਨ ਵਾਸਤੇ ਸਭ ਤੋਂ ਪਹਿਲਾਂ ਤਾਂ ਸਤਿਗੁਰ ਦਾ ਹੀ ਧੰਨਵਾਦ ਕਰਦੇ ਆ ਐਡਾ ਸੋਹਣਾ ਦਿਨ ਚੜਿਆ ਸੋ ਕੈਲਗਰੀ ਦੇ ਵਿੱਚ 2022 ਦਾ ਜੋ ਨਗਰ ਕੀਰਤਨ ਆ ਬਹੁਤ ਹੀ ਸਫਲਤਾਪੂਰਵਕ ਸੰਗਤਾਂ ਤੇ ਗੁਰੂ ਸਾਹਿਬ ਦੀ ਪੂਰੇ ਓਟ ਆਸਰੇ ਹੇਠ ਨਿਪਰੇ ਚੜ ਰਿਹਾ ਹੈ ਜੀ ਪਿੱਛੇ ਸੰਗਤਾਂ ਦਾ ਠਾਠਾ ਮਾਰਦਾ ਇਕੱਠ ਇੱਕ ਨਗਰ ਕੀਰਤਨ ਜੋ ਪੜਾ ਆਪਣੇ ਪ੍ਰਾਈਵੇਟ ਪਾਰਕ ਵਿੱਚ ਲੱਗੇ ਸਮੂਹ ਹੀ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ ਜਿਹੜਾ ਸੰਗਤਾਂ ਵਿੱਚ ਇੰਨਾ ਚਾਅ ਸੀ ਜਦੋਂ ਗੁਰੂ ਮਹਾਰਾਜ ਆ ਕੇ ਇੱਥੇ ਪਾਰਕਾਂ ਦੇ ਵਿੱਚ ਸ਼ੋਭਿਤ ਹੋਏ ਤਾਂ ਇੱਕ ਵੱਖਰੀਆਂ ਹੀ ਧੁਨਾਂ ਛਿੜੀਆਂ ਕੀਰਤਨ ਦੀਆਂ ਜਿਨ੍ਹਾਂ ਨਾਲ ਸਾਰੀ ਸੰਗਤ ਆਨੰਦ ਮਾਣ ਰਹੀ ਆ ਸਾਡੀ ਪੂਰੀ ਹੀ ਗੁਰਦੁਆਰਾ ਸਾਹਿਬ ਦਸਮੇਸ਼ ਕਲਚਰ ਸੈਂਟਰ ਦੀ ਕਮੇਟੀ ਤੇ ਪੂਰੀ ਹੀ ਸਿੱਖ ਸੰਗਤ ਵੱਲੋਂ ਜਿਹੜੀਆਂ ਵੀ ਇੱਥੇ ਜਿਨ੍ਹਾਂ ਨੇ ਵੀ ਇੱਥੇ ਨਗਰ ਕੀਰਤਨ ਦੇ ਵਿੱਚ ਪ੍ਰੈਜ਼ੀਡੈਂਟਸ ਪਾਰਕ ਦੇ ਵਿੱਚ ਸ਼ਮੂਲੀਅਤ ਕੀਤੀ ਹੈ ਸਭ ਦਾ ਬਹੁਤ ਬਹੁਤ ਧੰਨਵਾਦ ਤੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਾਰੀ ਸੰਗਤ ਨੂੰ ਬਹੁਤ ਲੱਖ ਲੱਖ ਵਧਾਈ ਨਗਰ ਕੀਰਤਨ ਤੇ ਵਿਸਾਖੀ ਦੀਆਂ ਤੇ ਇੱਥੇ ਬਹੁਤ ਹੀ ਵਧੀਆ ਮਾਹੌਲ ਹੈ ਇਸ ਸਾਲ ਹੋਇਆ ਇੱਥੇ ਨਗਰ ਕੀਰਤਨ ਤੇ ਸੈਟਅਪ ਬਹੁਤ ਵਧੀਆ ਸਾਰੀ ਸੰਗਤ ਦਾ ਸਾਰੇ ਜਿਹਨੇ ਵਾਲੰਟੀਅਰ ਦਾ ਬਹੁਤ ਬਹੁਤ ਧੰਨਵਾਦ ਇੰਨਾ ਵਧੀਆ ਮਾਹੌਲ ਬਣਾਇਆ ਸੰਗਤ ਨੇ ਇਕੱਠਿਆਂ ਨੇ ਹੋ ਕੇ
ਤੇ ਬਹੁਤ ਸਾਰੇ ਹੋਪਫੁਲੀ ਸਾਰੇ ਇੰਜੋਏ ਕਰਨਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਕੈਲਗਰੀ ਦੇ ਵਿੱਚ ਹੋ ਰਹੇ ਨਗਰ ਕੀਰਤਨ ਦੀਆਂ ਸਮੁੱਚੀਆਂ ਸਿੱਖ ਸੰਗਤਾਂ ਨੂੰ ਦੇਸ਼ ਵਿਦੇਸ਼ਾਂ ਵਿੱਚ ਜਿੱਥੇ ਵੀ ਬੈਠੇ ਆ ਸਭ ਨੂੰ ਲੱਖ ਲੱਖ ਮੁਬਾਰਕਾਂ। ਗੁਰੂ ਘਰ ਦੀ ਪ੍ਰਬੰਧਕ ਕਮੇਟੀ ਵੱਲੋਂ ਬਹੁਤ ਵਧੀਆ ਸੁਚੱਜਾ ਪ੍ਰਬੰਧ ਕੀਤਾ ਗਿਆ ਔਰ ਪਿਛਲੇ 2-3 ਮਹੀਨੇ ਤੋਂ ਇਸ ਦੇ ਪਿੱਛੇ ਇੰਨਾ ਕੁ ਕੰਮ ਕੀਤਾ ਜਾਂਦਾ ਕਿ ਅਸੀਂ ਇਹਨਾਂ ਦਾ ਧੰਨਵਾਦ ਨਹੀਂ ਕਰ ਸਕਦੇ, ਪਰ ਫਿਰ ਵੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਅਸੀਂ ਸਮੁੱਚੀਆਂ ਕੈਲਗਰੀ ਦੀਆਂ ਸੰਗਤਾਂ ਵੱਲੋਂ ਧੰਨਵਾਦ ਕਰਦੇ ਹਾਂ ਔਰ ਵਿਸਾਖੀ ਦੀਆਂ ਇੱਕ ਵਾਰ ਫਿਰ ਬਹੁਤ ਬਹੁਤ ਮੁਬਾਰਕਾਂ ਆਪ ਸਭ ਨੂੰ। ਹਾਂਜੀ, ਕੈਲਗਰੀ ਵਿਖੇ ਖਾਲਸਾ ਸਾਜਨਾ ਦਿਵਸ ਦੇ ਸੰਬੰਧ ਵਿੱਚ ਜਿਹੜਾ ਨਗਰ ਕੀਰਤਨ ਸਜਾਇਆ ਗਿਆ ਆ, ਮੇਰੇ ਨਾਲ ਨੇ ਭਾਈ ਜਗਜੀਤ ਸਿੰਘ ਜੀ। ਭਾਈ ਜੀ, ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਫਿਰ ਤੁਸੀਂ ਆਪਣੇ ਜਥੇ ਦੇ ਨਾਲ ਬੱਚਿਆਂ ਦੇ ਨਾਲ ਇੱਥੇ ਪਹੁੰਚੇ ਆ ਤੇ ਕੀ ਕਹਿਣਾ ਚਾਹੁੰਦੇ ਆ? ਹਾਂਜੀ, ਪਹਿਲਾਂ ਤਾਂ ਜਿਹੜੀ ਸਾਰੀ ਸਿੱਖ ਕੌਮ ਕੈਲਗਰੀ ਦੇ ਉਦਮ ਨੇ ਜਿਹੜਾ ਉਦਮ ਕੀਤਾ ਖਾਲਸਾ ਸਾਜਨਾ ਦਿਵਸ ਨੂੰ ਮਨਾ ਰਿਹਾ, ਸਾਰਿਆਂ ਨੂੰ ਲੱਖ ਲੱਖ ਵਧਾਈਆਂ। ਤੇ ਅਸੀਂ ਸਰੀ ਤੋਂ ਆਏ ਆ, ਬਾਕੀ ਇੱਥੇ ਦੇ ਬੱਚੇ ਐਡਮਿੰਟੋ ਤੋਂ ਬੱਚੇ ਆਏ ਆ, ਕੁੜੀਆਂ ਦੀ ਟੀਮ ਆਈ ਆ, ਮੁੰਡਿਆਂ ਦੀ ਆਈ ਆ, ਕੈਲਗਰੀ ਦੇ ਬੱਚੇ ਆ। ਅਸੀਂ ਸਰੀ ਤੋਂ ਟੀਮ ਲੈ ਕੇ ਆਏ ਆ ਤੇ ਹੁਣ ਇਹ ਤਕਰੀਬਨ ਘੰਟੇ ਬਾਅਦ ਇੱਥੇ ਜੌਹਰੇ ਸ਼ਮਸ਼ੀਰ ਜਿਹੜੇ ਕਿ 8 ਤਰੀਕ ਪਿੱਛੇ ਆਪਾਂ ਜੰਡਿਆਲਾ ਗੁਰੂ ਕਰਾ ਕੇ ਹਟੇ ਆ, ਜਿਹਦੇ ਵਿੱਚ 150 ਬੱਚੇ ਨੇ ਭਾਗ ਲਿਆ ਸੀ। ਸੋ ਉਹਦੇ ਵਿੱਚ ਕੀ ਹੁੰਦਾ ਵੀ ਸ਼ਮਸ਼ੀਰ ਦੇ ਜੌਹਰ ਦਿਖਾਉਣੇ ਆ। ਅੱਛਾ ਜੀ। ਵੀ ਜਿਹੜੀ ਸ਼ਮਸ਼ੀਰ ਆ ਉਹ ਤੁਹਾਨੂੰ ਚਲਾਉਣੀ ਆਉਂਦੀ ਆ, ਉਹਦੇ ਬਾਰ ਕਰਨੇ ਆਉਂਦੇ ਆ, ਤੇ ਉਹ ਵੀ ਚੀਜ਼ਾਂ ਨੂੰ ਕਟਿੰਗ ਕਰਦੇ ਆ। ਤੇ ਦੂਸਰਾ ਉਹਦੇ ਵਿੱਚ ਜਿਵੇਂ ਕਿਰਪਾਨ ਦੇ ਜੌਹਰ ਆ, ਜਿਹੜੇ ਛੋਟੇ 18 ਸਾਲ ਤੋਂ ਆਪਿਆ ਉਹ ਜੌਹਰੇ ਸ਼ਮਸ਼ੀਰ ਕਰਨਗੇ, ਜਿਹੜੇ ਛੋਟੇ ਬੱਚੇ ਆ ਉਹ ਤਿੱਖੇ ਸ਼ਾਸਤਰਾਂ ਨਹੀਂ ਕਰਨਗੇ। ਪਰ ਉਹਦੇ ਵਿੱਚ ਆਲੇ ਦੁਆਲੇ ਟਾਰਗੇਟ ਹੁੰਦੇ ਆ ਵੀ ਜਦੋਂ ਘੁਮਾਉਂਦਾ ਕਿ ਉਹਨੂੰ ਪਤਾ ਹੈਗਾ ਵੀ ਮੈਂ ਕਾਹਤੇ ਘੁਮਾ ਰਿਹਾ। ਅੱਛਾ ਜੀ। ਕਿ ਉੱਦਾਂ ਹੀ ਸਿਰਫ ਘੁਮਾ ਰਿਹਾ, ਕਿ ਉਹਨੂੰ ਪਤਾ ਵੀ ਦੁਸ਼ਮਣ ਜਿਹੜੇ ਮੈਂ ਕਿੱਦਾਂ ਡਿਫੈਂਸ ਕਰਨਾ, ਕਿੱਦਾਂ ਰੋਕਣਾ, ਕਿੱਦਾਂ ਮਤਲਬ ਅਟੈਕ ਕਰਨਾ, ਉਹ ਸਾਰਾ ਪ੍ਰੈਕਟਿਸ। ਤੇ ਤੀਜਾ ਉੱਥੇ ਫਾਈਟ ਹੋਣੀ ਆ, ਕੁੜੀਆਂ ਤੇ ਮੁੰਡਿਆਂ ਦੀ ਕੰਪੀਟੀਸ਼ਨ ਹੋਊਗਾ। ਇਹ ਅੱਜ ਦਾ ਜਿਹੜਾ ਪ੍ਰੋਗਰਾਮ ਆ ਇਹ ਪ੍ਰਬੰਧਕ ਕਮੇਟੀ ਵੱਲੋਂ ਆਪਣਾ ਗੱਤਕਾ ਹੁੰਦਾ ਜੀ। ਗੱਤਕਾ ਕਿੰਨੇ ਤਰ੍ਹਾਂ ਦੇ ਦਾਅ ਪੇਚ ਹੁੰਦੇ ਵਿੱਚ ਇਹਦੇ? ਇਹ ਜਿਹੜਾ ਗੱਤਕਾ ਸ਼ਬਦ ਆ ਇਹ ਤਾਂ ਐਕਚੁਅਲੀ ਇੱਕ ਸੋਟੀ ਨੂੰ ਕਹਿੰਦੇ ਆ। ਹਾਂਜੀ। ਇਹ ਅੰਗਰੇਜ਼ ਦੇ ਤਮੇ ਪਿਆ ਜ਼ਿਆਦਾ ਗੱਤਕਾ। ਅੱਛਾ ਜੀ। ਤੇ ਵੈਸੇ ਹੈਗਾ ਜਿਹੜਾ ਉਹ ਸਿੱਖ ਸ਼ਾਸਤਰ ਵਿਦਿਆ ਆ। ਅੱਛਾ, ਸਿੱਖ ਸ਼ਾਸਤਰ। ਹਾਂ, ਸਿੱਖ ਸ਼ਾਸਤਰ ਵਿਦਿਆ। ਠੀਕ ਆ ਜੀ। ਜਾਂ ਯੁੱਧ ਕਲਾ ਕਹ ਲਓ, ਸਿੱਖ ਯੁੱਧ ਕਲਾ। ਠੀਕ ਆ ਜੀ। ਜਿਹੜੀ ਸਿੱਖ ਯੁੱਧ ਕਲਾ ਆ ਉਹ ਤਾਂ ਤੁਹਾਨੂੰ ਪਤਾ ਉਹਦਾ ਬਹੁਤ ਵੱਡਾ ਦਾਇਰਾ ਆ। ਹਾਂਜੀ ਹਾਂਜੀ। ਸੋ ਉਹ ਤਾਂ ਬੇਅੰਤ ਦਾਇਰਾ ਆ, ਘੋੜ ਸਵਾਰੀ, ਤੀਰ ਅੰਦਾਜ਼ੀ, ਮਤਲਬ ਵੱਖ-ਵੱਖ ਤਰ੍ਹਾਂ ਦੇ ਸ਼ਾਸਤਰ ਜਿੰਨੇ ਵੀ ਯੁੱਧ ਸ਼ਾਸਤਰ ਵਰਤੇ ਆ ਨਾ, ਉਹਦੇ ਵਿੱਚ ਹੱਥ 'ਚ ਫੜ ਕੇ ਚਲਾਉਣ ਵਾਲੇ, ਹੱਥ 'ਚੋਂ ਛੱਡ ਕੇ ਚਲਾਉਣ ਵਾਲੇ, ਤੇ ਉਹਦੇ ਵਿੱਚ ਗੋਲੀ ਸਿੱਕਾ ਆ ਗਿਆ। ਜਿਵੇਂ ਆਪਾਂ ਦੇਖਦੇ ਹੋਏ ਅਨੰਦਪੁਰ ਸਾਹਿਬ ਵੀ ਮਹਾਰਾਜ ਦੇ ਸਮੇਂ ਦੇ ਸ਼ਾਸਤਰ ਆ, ਹਜੂਰ ਸਾਹਿਬ ਗੰਨਾਂ ਵੀ ਪਈਆਂ। ਸੋ ਉਹਦੇ ਵਿੱਚ ਸਾਰਾ ਕੁਝ ਸ਼ਾਸਤਰ ਵਿਦਿਆ 'ਚ ਆਉਂਦਾ। ਉਹ ਸਿੱਖ ਕਿਉਂਕਿ ਉਹ ਵਾਰ ਦੀ ਗੱਲ ਆ, ਯੁੱਧ ਦੀ ਗੱਲ ਆ। ਤੇ ਦੂਸਰਾ ਆ ਜਿਹੜਾ ਗੱਤਕਾ, ਜਿਵੇਂ ਅੱਜ ਕੱਲ੍ਹ ਸਪੋਰਟਸ ਵਿੱਚ ਆ ਗਿਆ। ਜਦੋਂ ਯੁੱਧ ਕਲਾ ਨੂੰ ਆਪਾਂ ਸਪੋਰਟਸ ਵਿੱਚ ਲਿਆਉਂਦੇ ਆ, ਉਹਦੇ 'ਚ ਰੂਲ ਬਣਾਉਣੇ ਪੈਂਦੇ ਆ। ਠੀਕ ਹੈ ਜੀ। ਕਿਉਂਕਿ ਉਹਦੇ ਵਿੱਚ ਜਿੱਥੇ ਆਪ ਸੇਫ ਰਹਿਣਾ, ਉੱਥੇ ਦੂਜੇ ਨੂੰ ਵੀ ਸੇਫ ਖਿਡਾਰੀ ਨੂੰ ਕਰਨਾ ਹੁੰਦਾ ਨਾ। ਹਰ ਜਗ੍ਹਾ ਜਿਹੜੀ ਸਪੋਰਟਸ ਆ ਉਹਦਾ ਮਤਲਬ ਫਰੈਂਡਲੀ ਖੇਡਣਾ ਹੁੰਦਾ, ਭਾਵੇਂ ਜਿੱਤ ਹਾਰ ਹੁੰਦੀ ਆ, ਪਰ ਉਹਦੇ ਵਿੱਚ ਆਪ ਵੀ ਸੇਫ ਰਹਿਣਾ। ਲੇਕਿਨ ਜਿਹੜਾ ਅਸਲ ਵਿੱਚ ਵਾਰ ਆ ਜਾਂ ਯੁੱਧ ਆ, ਉਹਦਾ ਤਾਂ ਕੰਮ ਖਤਮ ਹੈ ਇੱਕ ਦੂਜੇ ਨੂੰ ਕਰਨਾ ਨਾ, ਉਹਦਾ ਟਾਰਗੇਟ ਹੋ ਰਿਹਾ। ਲੇਕਿਨ ਜਦੋਂ ਉਹਨੂੰ ਆਪਾਂ ਸਪੋਰਟਸ ਵਿੱਚ ਲਿਆਵਾਂਗੇ ਤਾਂ ਉੱਥੇ ਆਪਾਂ ਨੂੰ ਕੁਝ ਰੂਲ ਬਣਾਉਣੇ ਪੈਂਦੇ ਆ ਵੀ ਬੱਚੇ ਖੇਡਣ, ਇੰਜੋਏ ਵੀ ਕਰਨ, ਉਹਨਾਂ ਨੂੰ ਸ਼ਾਸਤਰ ਵਿਦਿਆ ਬਾਰੇ ਪਤਾ ਵੀ ਲੱਗੇ, ਹੋਵੇ ਵੀ ਯੁੱਧ ਦੇ ਬਾਹਰ ਪਰ ਸੇਫ ਵੀ ਹੋਣ। ਸੋ ਉਹਦੇ ਲਈ ਰੂਲ ਹੁੰਦੇ। ਯੁੱਧ 'ਚ ਕੋਈ ਰੂਲ ਨਹੀਂ, ਯੁੱਧ ਤਾਂ ਇਹੀ ਆ ਵੀ ਜਾਂ ਮੈਂ ਹੈ ਨਹੀਂ ਜਾਂ ਅਗਲਾ ਨੇ। ਠੀਕ ਹੈ। ਹਾਂਜੀ, ਬਹੁਤ ਧੰਨਵਾਦ ਭਾਜੀ ਤੁਹਾਡਾ। ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਿਸਾਖੀ ਦੀਆਂ ਲੱਖ ਲੱਖ ਵਧਾਈਆਂ। Happy Vaisakhi. Thank you so much to Dashmesh Cultural Center for welcoming us all here, members of the legislature. I see City Council, and we are all so happy finally, after 3 tough years, to be able to come back together as a community here at Calgary's Nagar Kirtan, which I think after the Stampede is Alberta's single biggest community event. Thank you to all the volunteers and organizers, and it's just so wonderful to see everybody coming together once again and enjoying today beautiful weather. I just want to say a special word of thank you on behalf of Alberta's government to the Sikh community for the amazing spirit of seva, of service, of charity that you've shown to your fellow Albertans through the 2 tough years of COVID, through the Langar, through the food banks, through the work of Dashmesh and the youth organization, tens of thousands of meals that were served to seniors and
people who were shut in and isolated, helping the less fortunate in the community. A beautiful expression of the Sikh tradition of Seva that we commemorate at Vaisakhi, and when we remember the birth of the Khalsa under Guru Gobind Singh Ji in 1699. Thank you for the beautiful expression of our Canadian value of religious freedom that your community gives expression to every day. Even as we remember Sikhs in some parts of the world who continue to face sometimes violent persecution. I'm glad to see that we are now welcoming some of the Afghan Sikh refugees in a program that I'd worked on, and we're glad to see many of them settling safely here in Calgary. I want to thank my colleagues, Ministers Pon and Soni, and Minister Panda, MLA Tour, and MLA Singh as well. Minister McIver. We have a quorum here, and I think I saw Opposition Leader Notley and other MLAs behind here. Thank you all for being here. One other word of gratitude is for especially all of our frontline healthcare workers and what they did for our community through COVID is truly remarkable. And of course, many come from the Sikh, the Punjabi, the South Asian communities. Thank you to all of them for their heroic service, and may you all have a joyful, although belated celebration of Vaisakhi. बहुत बहुत धन्यवाद. वाहिगुरु जी का खालसा, वाहिगुरु जी की फतेह, बोले सो निहाल. Thank you. We would now like to welcome Minister Rajan Swani. Just briefly. गुरु प्यारी साध संगत जी, वाहिगुरु जी का खालसा, वाहिगुरु जी की फतेह. ਸਭ ਤੋਂ ਪਹਿਲਾਂ ਮੈਂ ਤੁਹਾਡਾ ਸਾਰਿਆਂ ਦਾ ਸ਼ੁਕਰਾਨਾ ਕਰਨਾ ਚਾਹ ਰਹੀ ਹੈਗੀ ਕਿ ਤੁਸੀਂ ਅੱਜ ਐਸੇ ਬਹੁਤ ਹੀ ਵਧੀਆ ਮੌਕੇ ਤੇ ਤੁਸੀਂ ਇੱਥੇ ਪਹੁੰਚੇ ਹੈਗੇ ਕਿੰਨੇ ਸਾਲਾਂ ਬਾਅਦ. ਖਾਸ ਕਰਕੇ ਜੋ ਸਾਰੇ ਪੈਰੈਂਟਸ ਹੈਗੇ ਆ, ਤੁਹਾਡਾ ਮੈਂ ਸ਼ੁਕਰਾਨਾ ਕਰਨਾ ਚਾਹੁੰਦੀ ਹਾਂ ਕਿ ਤੁਸੀਂ ਆਪਣੇ ਬੱਚਿਆਂ ਨੂੰ ਇੱਥੇ ਲਿਆਏ, ਆਪਣੇ ਧਰਮ ਨਾਲ, ਆਪਣੇ ਸੱਭਿਆਚਾਰ ਨਾਲ ਤੁਸੀਂ ਜੋੜ ਰਹੇ ਹੈਗੇ ਆ. ਤੁਹਾਡਾ ਬਹੁਤ ਬਹੁਤ ਧੰਨਵਾਦ. ਸਾਰਿਆਂ ਨੂੰ ਵਿਸਾਖੀ ਦੀਆਂ ਨਗਰ ਕੀਰਤਨ ਦੀਆਂ ਲੱਖ ਲੱਖ ਵਧਾਈਆਂ ਜੀ. ਸਤਿ ਸ੍ਰੀ ਅਕਾਲ ਜੀ. ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ. Sat Sri Akal. So good to see all of you here today to share in this beautiful day. The first time we get to be together like this in 3 years. It's such an honor to be able to see all your faces and to be here with all of you as we celebrate Nagar Kirtan. I want to say that, we've been through some tough times, and I'm so particularly glad to be here as we are coming out of them to celebrate it with this community. We know that you have been heroes. You have been heroes on the front lines. You've been heroes in our healthcare. You've been heroes in our trucking industry. You've been heroes in so many ways. And so all of that is such a reflection of the values that this community shares, and it is such an honor to see how much work and success all the volunteers here today have achieved in sharing this with all the people of Calgary and indeed Alberta. And allow me as well to thank you for making sure that every Calgarian can ride on transit free today to get here to Prairie Winds Park to celebrate this amazing, amazing event with all of you. Let me say that when we were in... ਸਾਡੇ ਨਾਲ ਨੇ ਜੀ ਜਸਰਾਜ ਸਿੰਘ ਹੱਲਣ, ਜਿਹੜੇ ਕਿ ਮੈਂਬਰ ਪਾਰਲੀਮੈਂਟ ਨੇ. ਇਹਨਾਂ ਨਾਲ ਗੱਲਬਾਤ ਕਰਦੇ ਹਾਂ. ਵੀਰ ਜੀ, ਅੱਜ ਖਾਲਸਾ ਸਾਜਨਾ ਦਿਵਸ ਤੇ ਤੁਹਾਨੂੰ ਬਹੁਤ ਬਹੁਤ ਵਧਾਈਆਂ. ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ. ਪਹਿਲਾਂ ਅਜੀਤ ਅਖਬਾਰਾਂ ਦਾ ਤੁਹਾਡਾ ਭਾਜੀ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ. ਗੁਰੂ ਮਹਾਰਾਜ ਗੁਰੂ ਗ੍ਰੰਥ ਸਾਹਿਬ ਜੀ ਦਾ ਕੋਟ ਆਨ ਕੋਟ ਸ਼ੁਕਰੀਆ, ਜਿਨ੍ਹਾਂ ਨੇ ਸਾਨੂੰ 2 ਸਾਲਾਂ ਤੋਂ ਬਾਅਦ ਇਹ ਬਹੁਤ ਵਧੀਆ ਨਗਰ ਕੀਰਤਨ ਦੇ ਰੂਪ ਦੇ ਵਿੱਚ ਸਾਨੂੰ ਇਹ ਮੌਕਾ ਦਿੱਤਾ ਸੰਗਤ ਕਰਨ ਦਾ. ਸੋ ਨਾਲ ਦੇ ਨਾਲ ਮੈਂ ਇਹ ਵੀ ਕਹਿ ਦਿੰਦਾ ਵੀ ਪ੍ਰਬੰਧਕ ਕਮੇਟੀ ਦਾ ਬਹੁਤ ਬਹੁਤ ਧੰਨਵਾਦ ਤੇ ਲੱਖ ਲੱਖ ਵਧਾਈਆਂ. ਇੰਨਾ ਵਧੀਆ ਆਰਗੇਨਾਈਜ਼ ਕੀਤਾ ਨਗਰ ਕੀਰਤਨ ਇਸ ਸਾਲ ਦੇ ਵਿੱਚ. ਇੱਦਾਂ ਲੱਗ ਰਿਹਾ ਵੀ ਅਸੀਂ ਇੰਡੀਆ ਪਹੁੰਚੇ ਹੋਏ ਹਾਂ ਵੀ ਇੰਨੀ ਵਧੀਆ ਮੈਨੂੰ ਮਹਿਸੂਸ ਹੋ ਰਿਹਾ ਤੇ ਇੰਨੀ ਉਤਸ਼ਾਹ ਨਾਲ ਸੰਗਤ ਇੱਥੇ ਇਕੱਠੇ ਹੋਈ ਆ. ਸੰਗਤ ਵੀ ਵਧਾਈ ਦੀ ਪਾਤਰ ਆ ਜੀ, ਬਿਲਕੁਲ ਜੀ, ਬਹੁਤ ਸਹਿਯੋਗ ਦੇ ਰਹੇ ਸਹਿਯੋਗ ਵੀ ਦੇ ਰਹੇ ਨੇ. ਨਾਲੇ ਤੁਸੀਂ ਦੇਖੋ ਕੋਈ ਗਾਰਬੇਜ ਨਹੀਂ ਦਿਸ ਰਿਹਾ, ਸਾਰੇ ਨਾਲ ਦੇ ਨਾਲ ਸੇਵਾ ਵੀ ਕਰੀ ਜਾਂਦੇ ਆ. ਸੋ ਪੂਰੀ ਕੈਲਗਰੀ ਸਿੱਖ ਸੰਗਤ ਦਾ ਬਹੁਤ ਬਹੁਤ ਧੰਨਵਾਦ.
ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਕੈਲਗਰੀ ਦੀ ਸਾਰੀ ਸਾਧ ਸੰਗਤ, ਸਮੁੱਚੀ ਸਾਧ ਸੰਗਤ, ਪੂਰੇ ਕੈਨੇਡਾ ਨਿਵਾਸੀਆਂ ਨੂੰ ਮੇਰੇ ਵੱਲੋਂ ਸਾਰਿਆਂ ਨੂੰ ਸਿੱਖੀ ਦੇ ਸਾਜਨਾ ਦਿਵਸ, ਆਪਣੇ ਖਾਲਸਾ ਦਿਵਸ ਦੀ, ਵਿਸਾਖੀ ਦੀਆਂ ਬਹੁਤ-ਬਹੁਤ ਵਧਾਈਆਂ। ਅੱਜ ਬਹੁਤ ਪਰਮਾਤਮਾ ਨੇ ਬਹੁਤ ਸੋਹਣਾ ਦਿਨ ਬਖਸ਼ਿਆ ਹੈ। ਕਿਰਪਾ ਬਹੁਤ ਹੈ ਪਰਮਾਤਮਾ ਦੀ ਕੈਲਗਰੀ ਵਾਸੀਆਂ 'ਤੇ, ਜਿਨ੍ਹਾਂ ਨੇ 2 ਸਾਲਾਂ ਬਾਅਦ ਤਕਰੀਬਨ ਅੱਜ ਸਾਨੂੰ ਮੌਕਾ ਮਿਲਿਆ ਸਾਰਿਆਂ ਨੂੰ ਨਗਰ ਕੀਰਤਨ ਦੇ ਵਿੱਚ ਸ਼ਾਮਲ ਹੋਣ ਦਾ। ਸਾਰਿਆਂ ਨੂੰ ਮੇਰੇ ਵੱਲੋਂ ਅਗੇਨ ਬਹੁਤ-ਬਹੁਤ ਵਧਾਈਆਂ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਕੈਲਗਰੀ 2022 ਦੀਆਂ ਅੱਜ ਦੀਆਂ ਇਸ ਕੈਲਗਰੀ ਦੇ ਵਿੱਚ ਨਗਰ ਕੀਰਤਨ ਹੋ ਰਿਹਾ। ਗੁਰਦੁਆਰਾ ਸਾਹਿਬ ਦਸ਼ਮੇਸ਼ ਕਲਚਰ ਸੈਂਟਰ ਦੀ ਅਗਵਾਈ ਦੇ ਵਿੱਚ ਜਿਹੜਾ ਨਗਰ ਕੀਰਤਨ ਹੋ ਰਿਹਾ, ਮੈਂ ਸਮਝਦਾ ਪੈਂਡੈਮਿਕ ਤੋਂ ਬਾਅਦ ਤੀਸਰਾ ਸਾਲ ਹੈ। 3 ਸਾਲਾਂ ਬਾਅਦ ਸੰਗਤ ਨੂੰ ਇੱਕ ਪਲੇਟਫਾਰਮ ਤੇ ਇਕੱਤਰਤ ਹੋਣ ਦਾ ਮਾਣ ਮਹਿਸੂਸ ਹੋਇਆ ਹੈ ਤੇ ਅੱਜ ਇਸ ਇਕੱਠ ਨੂੰ ਦੇਖ ਕੇ ਇਵੇਂ ਲੱਗਦਾ ਹੈ ਜਿਵੇਂ ਕਦੇ ਕੇਸਗੜ੍ਹ ਸਾਹਿਬ ਦੀ ਧਰਤੀ ਤੇ ਸੰਗਤਾਂ ਦਾ ਇਕੱਠ ਹੋਇਆ ਕਰਦਾ ਸੀ ਤੇ ਸੰਗਤਾਂ ਗੁਰੂ ਦੀਆਂ ਖੁਸ਼ੀਆਂ ਪ੍ਰਾਪਤ ਕਰਦੀਆਂ ਸਨ। ਅੱਜ ਇਹ ਹੋਲੇ ਮਹੱਲੇ ਵਰਗਾ ਇਕੱਠ ਨਗਰ ਕੀਰਤਨ ਦੀ ਗੁਰੂ ਪਾਤਸ਼ਾਹ ਦੀ ਅਗਵਾਈ ਦੇ ਵਿੱਚ ਇਕੱਤਰ ਹੋਇਆ। ਤੋਂ ਗੁਰਦੁਆਰਾ ਸਾਹਿਬ ਦੀ ਪ੍ਰਬੰਧਕ ਕਮੇਟੀ ਵੱਲੋਂ ਜੋ ਉਪਰਾਲੇ ਕੀਤੇ ਗਏ ਨੇ ਬੜੇ ਸ਼ਲਾਘਾਯੋਗ ਨੇ ਤੇ ਸੰਗਤ ਦਾ ਜਿਹੜਾ ਸਹਿਯੋਗ ਹੈ ਉਹ ਬੜਾ ਵੱਡਾ ਹੈ। ਸੋ ਸੰਗਤ ਨੇ ਸਹਿਯੋਗ ਦਿੱਤਾ। ਸੋ ਸੰਗਤ ਤੇ ਗੁਰਦੁਆਰਾ ਸਾਹਿਬ ਦੀ ਪ੍ਰਬੰਧਕ ਕਮੇਟੀ ਵਧਾਈ ਦੀ ਪਾਤਰ ਹੈ ਤੇ ਹਮੇਸ਼ਾ ਹੀ ਮੈਂ ਕਹਿੰਦਾ ਹੁੰਦਾ ਕਿ ਜਦੋਂ ਇਕੱਠੇ ਹੁੰਦੇ ਆ ਕੌਮ ਦਾ ਧਿਆਨ, ਆਪਣੀ ਕੌਮ ਦੇ ਦਰਦ ਦਾ ਧਿਆਨ ਰੱਖਣਾ ਚਾਹੀਦਾ ਤੇ ਇਹੀ ਅਸੀਂ ਕਰ ਰਹੇ ਹਾਂ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਇੱਥੇ ਨਗਰ ਕੀਰਤਨ ਕੈਲਗਰੀ ਦੇ ਵਿੱਚ ਆਏ ਹੋਏ ਹਾਂ। ਖਾਲਸੇ ਦਾ ਜਨਮ ਦਿਹਾੜਾ ਮਨਾਇਆ ਜਾ ਰਿਹਾ ਵਾ ਤੇ 2 ਸਾਲਾਂ ਤੋਂ ਬਾਅਦ ਆਪਾਂ ਨੂੰ ਇਹ ਮੌਕਾ ਮਿਲਿਆ ਵਾ। ਅੱਜ ਠਾਠਾ ਮਾਰਦਾ ਇਕੱਠ ਆ ਪਿੱਛੇ ਤੇ ਬਹੁਤ ਖੁਸ਼ੀ ਹੋਈ ਇੱਥੇ ਆ ਕੇ। ਤੇ ਜਦੋਂ ਆਪਾਂ ਦੇਖਿਆ ਵੀ ਸਾਰੇ ਲੋਕ ਜਦੋਂ ਬਾਹਰ ਆਏ ਪੈਂਡੈਮਿਕ ਤੋਂ ਬਾਅਦ, ਇਕਜੁੱਟਤਾ ਦੇਖੀ, ਪਿਆਰ ਦੇਖਿਆ, ਦਿਲ ਖੁਸ਼ ਹੋ ਜਾਂਦਾ ਵਾ। ਤੇ DCC ਦਸ਼ਮੇਸ਼ ਕਲਚਰ ਸੈਂਟਰ ਦਾ ਬਹੁਤ-ਬਹੁਤ ਧੰਨਵਾਦ ਕਿ ਪੈਂਡੈਮਿਕ ਦੇ ਵਿੱਚ ਉਹਨਾਂ ਨੇ ਬਹੁਤ ਸੇਵਾ ਕੀਤੀ ਤੇ ਆਰਗੇਨਾਈਜ਼ ਪ੍ਰੋਗਰਾਮ ਉਹਨਾਂ ਨੇ ਕੀਤਾ ਤੇ ਅੱਜ ਟ੍ਰਾਂਜ਼ਿਟ ਫ੍ਰੀ ਆ ਪੂਰੀ ਕੈਲਗਰੀ ਦੇ ਵਿੱਚ। ਕੈਲਗਰੀ ਦਾ ਕੋਈ ਕੋਨਾ ਨਹੀਂ ਅੱਜ ਜਿੱਥੇ ਅੱਜ ਗੱਲ ਨਾ ਹੋ ਰਹੀ ਹੋਵੇ ਆਪਣੇ ਕੈਲਗਰੀ ਦੇ ਨਗਰ ਕੀਰਤਨ ਦੀ, ਸਿੱਖ ਸੰਗਤ ਦੇ ਨਗਰ ਕੀਰਤਨ ਦੀ। ਸੋ ਬਹੁਤ ਖੁਸ਼ੀ ਹੋਈ ਆ। ਇੱਕ ਵਾਰ ਫੇਰ ਸਾਰਿਆਂ ਨੂੰ ਸਾਡੇ ਵੱਲੋਂ ਖਾਲਸਾ ਦੇ ਜਨਮ ਦਿਨ ਦੀਆਂ ਬਹੁਤ-ਬਹੁਤ ਵਧਾਈਆਂ। ਪਰਮਾਤਮਾ ਮੂਹਰੇ ਇਹੀ ਅਰਦਾਸ ਆ ਕਿ ਇੱਦਾਂ ਹੀ ਅੱਗੇ ਤੋਂ ਵੀ ਜੋੜ ਮੇਲੇ ਲੱਗਦੇ ਰਹਿਣ ਤੇ ਆਪਾਂ ਖਾਲਸੇ ਦਾ ਜਨਮ ਦਿਹਾੜਾ ਮਨਾਉਂਦੇ ਰਹੀਏ ਜੀ। ਇਹ ਸੀ ਜੀ ਖਾਲਸਾ ਸਾਜਨਾ ਦਿਵਸ ਨੂੰ ਜਿਹੜਾ ਸਮਰਪਿਤ ਕੈਲਗਰੀ ਵਿਖੇ ਸੰਗਤਾਂ ਵੱਲੋਂ ਤੇ ਪ੍ਰਬੰਧਕ ਕਮੇਟੀ ਵੱਲੋਂ ਮਿਲ ਕੇ ਨਗਰ ਕੀਰਤਨ ਸਜਾਇਆ ਗਿਆ, ਉਹਦੀ ਰਿਪੋਰਟ। ਉਮੀਦ ਕਰਦੇ ਹਾਂ ਕਿ ਤੁਹਾਨੂੰ ਜ਼ਰੂਰ ਪਸੰਦ ਆਈ ਹੋਵੇਗੀ। ਫਿਰ ਦੁਬਾਰਾ ਇੱਕ ਨਵੀਂ ਰਿਪੋਰਟ ਦੇ ਨਾਲ ਤੁਹਾਨੂੰ ਹਾਜ਼ਰ ਹੋਵਾਂਗੇ। ਜਦ ਤੱਕ ਤੁਸੀਂ ਦੇਖਦੇ ਰਹੋ ਅਜੀਤ WebTV। ਦੇਸ਼ ਦੁਨੀਆ ਦੀਆਂ ਤਾਜ਼ਾ ਖਬਰਾਂ ਦੇ ਲਈ ਹੁਣੇ ਪਲੇ ਸਟੋਰ ਤੋਂ ਡਾਊਨਲੋਡ ਕਰੋ ਪੰਜਾਬ ਦੀ ਆਵਾਜ਼ ਅਜੀਤ ਨਿਊਜ਼ ਐਪ। ਹੁਣ ਤੁਹਾਡਾ ਆਪਣਾ ਅਜੀਤ ਹਰ ਸੋਸ਼ਲ ਮੀਡੀਆ ਪਲੇਟਫਾਰਮ ਦੇ ਉੱਤੇ ਉਪਲਬਧ ਹੈ। ਫੇਸਬੁੱਕ ਦੇ ਉੱਤੇ ਹੁਣੇ ਲਾਈਕ ਤੇ ਫੋਲੋ ਕਰੋ ਅਜੀਤ ਦਾ ਅਫੀਸ਼ੀਅਲ ਪੇਜ ਡੇਲੀ ਅਜੀਤ ਤੇ ਹਾਂ ਨਾਲ ਹੀ ਦੋਸਤਾਂ ਨੂੰ ਪੇਜ ਲਾਈਕ ਕਰਨ ਦੇ ਲਈ ਇਨਵਾਈਟ ਕਰਨਾ ਨਾ ਭੁੱਲਣਾ। ਇੰਨਾ ਹੀ ਨਹੀਂ, ਹਿੰਦੀ ਦੇ ਵਿੱਚ ਖਬਰਾਂ ਵਾਸਤੇ ਲਾਈਕ ਤੇ ਫੋਲੋ ਕਰੋ ਸਾਡਾ ਫੇਸਬੁੱਕ ਪੇਜ ਅਜੀਤ ਸਮਾਚਾਰ ਹਿੰਦੀ। YouTube ਦੇ ਉੱਤੇ ਵੀਡੀਓ ਖਬਰਾਂ ਦੇਖਣ ਦੇ ਲਈ ਹੁਣੇ ਸਬਸਕ੍ਰਾਈਬ ਕਰੋ ਅਜੀਤ ਦਾ ਅਫੀਸ਼ੀਅਲ YouTube ਚੈਨਲ ਅਜੀਤ WebTV। ਤੁਹਾਡਾ ਆਪਣਾ ਅਜੀਤ ਹੁਣ ਟਵਿੱਟਰ ਤੇ ਇੰਸਟਾਗ੍ਰਾਮ ਦੇ ਉੱਤੇ ਵੀ ਉਪਲਬਧ ਹੈ। ਟਵਿੱਟਰ ਦੇ ਉੱਤੇ ਖਬਰਾਂ ਦੇ ਲਈ ਫੋਲੋ ਕਰੋ ਡੇਲੀ ਅਜੀਤ ਤੇ ਇੰਸਟਾਗ੍ਰਾਮ ਦੇ ਉੱਤੇ ਖਬਰਾਂ ਦੇ ਨਾਲ ਵੀਡੀਓ ਦੇਖਣ ਦੇ ਲਈ ਫੋਲੋ ਕਰੋ ਬਲੂ ਟਿਕ ਵਾਲਾ ਸਾਡਾ ਅਫੀਸ਼ੀਅਲ ਚੈਨਲ ਡੇਲੀ ਅਜੀਤ। ਇੰਨਾ ਹੀ ਨਹੀਂ, ਅਜੀਤ ਦੇ ਵੀਡੀਓ ਹੁਣ ਤੁਸੀਂ Apple TV ਦੇ ਉੱਤੇ ਵੀ ਵੇਖ ਸਕਦੇ ਹੋ ਤੇ ਨਾਲ ਹੀ ਅਜੀਤ ਅਖਬਾਰ ਦਾ ਡਿਜੀਟਲ ਐਡੀਸ਼ਨ ਪੜ੍ਹਨ ਦੇ ਲਈ ਡਾਊਨਲੋਡ ਕਰੋ ਅਜੀਤ ਈ-ਪੇਪਰ ਐਪ। ਤੁਹਾਡਾ ਆਪਣਾ ਭਰੋਸੇਯੋਗ ਚੈਨਲ, ਤੁਹਾਡੀ ਆਪਣੀ ਆਵਾਜ਼, ਪੰਜਾਬ ਦੀ ਆਵਾਜ਼ ਅਜੀਤ।